वाहिगुरु जी का खालसा, वाहिगुरु जी की फतेह। पहरेदार चैनल देख रहे दर्शकों का मैं रीना रत्तू स्वागत करती हाँ। हाजिर हाँ थोड़े लिए अज का मुद्दा प्रोग्राम लैके। साडा अज का मुद्दा है हुण जदों सरबत खालसा दे विच सिर्फ एक दिन बाकी रह गया है ते सरबत खालसा दे हक ते विरोध दोनों पासे आवाजा तेज हो रही हैं, की सरकार हुण सरबत खालसा ते पाबंदी लगाएगी? साडा अज का मुद्दा इसे संबंधी। साढ़े नाल स्टूडियो च मौजूद ने पहरेदार दे मुख संपादक सरदार जसपाल सिंह हेरा जी। वीर जी वाहिगुरु जी का खालसा, वाहिगुरु जी की फतेह। सरबत खालसा दे लई दिन ब दिन सरगर्मियां तेज हुंदियां जा रही हैं, भावें कि बाकी जथेबंदियां सरबत खालसा दे हक च हन, परंतु सरकार किते ना किते सरबत खालसा दे विरोध च खड़ी है। तुसी की समझते हो जिस तरह सरकार ने तारा 144 लगा दिती है, की सरकार सरबत खालसा दे पाबंदी लगा सकती है? देखो बीबा, ये जिहड़ा सवाल है कि सरबत खालसा ते सरकार पाबंदी ला सकती है, ये निरंतर दो दिनों तो जदों तो अमृतसर दे विच 144 धारा की गल की गई है, जदों तो पंजाब दे विच जिहड़ियां पैरामिलिट्री फोर्सेस ने उन्हां दीआं 70 कंपनियां ने जिहड़ियां उह मंगाईआं गईआं ने, ते विशेष रूप दे विच बादल सरकार आ जिहड़ी वो सरगर्म हुई है कि सरबत खालसा जिहड़ा उन्हूं फलॉप किया जाए। उस तो बाद ये चर्चा जिहड़ी ये जोरां ते आ, परंतु मैं समझदा कि सरकार बादल सरकार आ जिहड़ी वो सरबत खालसा ते सिद्धी पाबंदी लाउण तों ग्रेज करूगी, क्योंकि इस वेले बादल दल की जिहड़ी सिखां दे विच पोजीशन आ वो पहला ही बहुत ज़्यादा माड़ी आ। सिख उस सरकार वल, बादल परिवार वल, बादल दे साथियों वल, बादल दल वाल वल हूँ एक नफरत की नज़र न देख लग पे ने, उन्होंने सिख दुश्मन है जोड़ा वो प्रवान कर लग पे ने। सो इस स्थिति दे विच जे बादल सरकार इस तरह की कोई बेवकूफी करती है कि वह सरबत खालसा से पाबंदी लाउंदी आ, तो वह जरा प्रभाव आ नापक्षी प्रभाव आ जिहड़ा वो होर बहुत माड़ा बादल सरकार दे पऊगा। सरबत खालसा सरकार दी पाबंदी लगण ते ना होवे तां उहदा कलंक भी आ जिहड़ा वो बादल सरकार दे मत्थे लगणा वा, सरबत खालसा दी सफलता गिणी जाऊगी, असफलता नहीं। सो मैनू लगता कि बादल सरकार आ जिहड़ी वो सीधे रूप दे विच सरबत खालसा ते पाबंदी नहीं लाऊगी, परंतु दूसरा जिहड़ा असिधे रूप दे विच पाबंदी आ जिहड़ी वो लाउणी शुरू कर दित्ती आ। पहली गल जिहड़ी जिस तरह 144 दी धारा, दूजी गल पंजाब दे कोने कोने दे विच पुलिस सुरक्षा दल आ जिहड़े ओह उन्हां नूं खड़े करता लोकां च दहशत पाउण दे लई, पिंड पिंड इह चर्चा शुरू करती कि जिहड़ा सरबत खालसा ते जाऊगा उहदियां लिस्टां बणनियां ने, ਉਹ ਇੱਕ ਖੌਫ ਪੈਦਾ ਕਰਨਾ ਸ਼ੁਰੂ ਕਰਤਾ, ਪੰਚਾਇਤਾਂ ਨੂੰ ਡਰਾਉਣਾ ਸ਼ੁਰੂ ਕਰਤਾ। ਸੋ ਦੂਸਰੇ ਪਾਸੇ ਇੱਕ ਪਾਸੇ ਖੌਫ ਪੈਦਾ ਕਰਤਾ, ਦੂਸਰੇ ਪਾਸੇ ਸਾਰੇ ਜਿਹੜੇ ਬਾਦਲ ਦਲ ਦੇ ਆਗੂ ਨੇ ਉਹ ਖੁੱਡਾਂ 'ਚੋਂ ਬਾਹਰ ਨਿਕਲੇ ਨੇ ਜੀ। ਕਾਹਦੇ ਲਈ? ਕਿ ਉਹ ਪ੍ਰਚਾਰ ਕਰਨ ਲੱਗੇ ਹੋਏ ਨੇ ਹੁਣ ਥਾਂ ਥਾਂ ਅਕਾਲੀਆਂ ਵੱਲੋਂ, ਮਤਲਬ ਬਾਦਲ ਕਿਆਂ ਵੱਲੋਂ, ਅਕਾਲੀਆਂ ਵੱਲੋਂ ਨਹੀਂ, ਬਾਦਲ ਕਿਆਂ ਵੱਲੋਂ ਥਾਂ ਥਾਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਮੀਟਿੰਗਾਂ ਦੇ ਵਿੱਚ ਇਹ ਮਤਾ ਪਾਸ ਕੀਤਾ ਜਾ ਰਿਹਾ ਕਿ ਸਰਬੱਤ ਖਾਲਸਾ ਜਿਹੜਾ ਹੋ ਰਿਹਾ ਵਾ ਉਹ ਸਿੱਖ ਸਿਧਾਂਤਾਂ ਤੋਂ ਉਲਟ ਹੋ ਰਿਹਾ, ਸਿੱਖ ਸਿਧਾਂਤਾਂ ਦੇ ਵਿਰੋਧ 'ਚ ਹੋ ਰਿਹਾ, ਅਕਾਲ ਤਖ਼ਤ 'ਤੇ ਨਹੀਂ ਹੋ ਰਿਹਾ, ਅਕਾਲ ਤਖ਼ਤ ਦੇ ਜਥੇਦਾਰ ਵੱਲੋਂ ਨਹੀਂ ਬੁਲਾਇਆ ਗਿਆ, ਇਹ ਸਿੱਖੀ ਸਿਧਾਂਤਾਂ ਤੋਂ ਉਲਟਾ ਇਹ ਪ੍ਰਚਾਰ ਆ ਜਿਹੜਾ ਇਹ ਵੀ ਬਾਦਲ ਕਿਆਂ ਵੱਲੋਂ ਹੁਣ ਮਤਲਬ ਜਨਤਕ ਰੂਪ ਦੇ ਵਿੱਚ ਕੀਤਾ ਜਾ ਰਿਹਾ। ਸੋ ਦੋਨੇ ਪਾਸੋਂ, ਇੱਕ ਪਾਸੇ ਸਰਬੱਤ ਖਾਲਸਾ ਬਾਰੇ ਕੌਮ ਨੂੰ ਗੁੰਮਰਾਹ ਕਰਨਾ, ਦੂਸਰੇ ਪਾਸੇ ਸਰਬੱਤ ਖਾਲਸਾ ਸ਼ਾਮਿਲ ਹੋਣ ਵਾਲਿਆਂ ਦੇ ਮਨਾਂ ਵਿੱਚ ਡਰ ਪੈ ਖੌਫ ਆ ਜਿਹੜਾ ਉਹ ਪੈਦਾ ਕਰਨਾ। ਸੋ ਸਰਕਾਰ ਸਿੱਧੇ ਰੂਪ 'ਚ ਸ਼ਾਇਦ ਪਾਬੰਦੀ ਨਹੀਂ ਲਾਊਗੀ, ਪਰੰਤੂ ਅਸਿੱਧੇ ਰੂਪ ਦੇ ਵਿੱਚ। ਅਗਲੀ ਗੱਲ ਜਿਹੜੀ ਇੱਕ ਮੇਰੇ ਧਿਆਨ ਦੇ ਵਿੱਚ ਆਈ ਹੋਈ ਆ ਕਿ ਜਿਹੜੀਆਂ ਬੱਸਾਂ ਵਾਲੇ ਨੇ ਜਾਂ ਟੈਕਸੀਆਂ ਵਾਲੇ ਨੇ ਉਹਨਾਂ ਨੂੰ ਵੀ ਇਸ ਤਰ੍ਹਾਂ ਦੀਆਂ ਸਖ਼ਤ ਹਦਾਇਤਾਂ ਆ ਗਈਆਂ ਨੇ ਕਿ ਜਿਹੜੀ ਬੱਸ ਜਾਂ ਟੈਕਸੀ ਸਰਬੱਤ ਖਾਲਸਾ ਲਈ ਜਾਊਗੀ ਉਹਦੇ ਕਾਗਜ਼ ਪੱਤਰ ਨੇ ਉਹ ਚੈੱਕ ਕੀਤੇ ਜਾਣਗੇ, ਉਹਨੂੰ ਥਾਣਿਆਂ 'ਚ ਬੰਦ ਕੀਤਾ ਜਾਊਗਾ, ਉਹਦੇ ਵਿਰੁੱਧ ਕਾਰਵਾਈ ਹੋਊਗੀ। ਉਹਨਾਂ 'ਚ ਵੀ ਇੱਕ ਡਰ ਖੌਫ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਸਰਕਾਰ ਅਸਿੱਧੇ ਰੂਪ ਦੇ ਵਿੱਚ ਸਰਬੱਤ ਖਾਲਸਾ ਨੂੰ ਪ੍ਰਭਾਵਿਤ ਕਰਨ ਲਈ ਹਰ ਹੱਥਕੰਡਾ ਜਿਹੜਾ ਉਹ ਵਰਤ ਰਹੀ ਆ, ਪਰੰਤੂ ਸਿੱਧੇ ਰੂਪ 'ਚ ਮੈਨੂੰ ਨਹੀਂ ਲੱਗਦਾ ਕਿ ਸਿੱਧੇ ਰੂਪ ਦੇ ਵਿੱਚ ਉਹ ਸਰਬੱਤ ਖਾਲਸਾ 'ਤੇ ਪਾਬੰਦੀ ਲਾਉਣ ਦੀ ਹਿੰਮਤ ਆ ਜਿਹੜੀ ਉਹ ਕਰੂਗੀ ਜੀ। ਸਰਬੱਤ ਖਾਲਸਾ ਸੰਬੰਧੀ ਬਾਦਲ ਸਰਕਾਰ ਵੱਲੋਂ ਨਿਰੰਤਰ ਇਸ਼ਤਿਹਾਰਬਾਜ਼ੀ ਅਤੇ ਦੂਸ਼ਣਬਾਜ਼ੀ ਜਾਰੀ ਹੈ, ਤੁਸੀਂ ਕੀ ਸਮਝਦੇ ਹੋ ਕਿ ਸਰਬੱਤ ਖਾਲਸਾ 'ਤੇ ਇਸ ਦਾ ਕਿੰਨਾ ਕੁ ਪ੍ਰਭਾਵ ਪੈ ਸਕਦਾ ਹੈ? ਦੇਖੋ ਬੀਬਾ, ਗੱਲ ਇਹ ਆ ਕਿ ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਇਸ ਵੇਲੇ ਆਪ ਫਾਥੜੀਏ ਤੈਨੂੰ ਕੌਣ ਛਡਾਵੇ, ਬਾਦਲਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਹਾਨਤਾ ਜਿਹੜੀ ਉਹਨੂੰ ਖੁਦ ਖੋਰਾ ਲਾਇਆ। ਹਾਂਜੀ,
ਬਾਦਲਾਂ ਨੇ ਅਕਾਲ ਤਖ਼ਤ ਦੇ ਜਥੇਦਾਰ ਦੀ ਮਾਣ ਮਰਿਆਦਾ ਉਹਦਾ ਮਤਲਬ ਸਤਿਕਾਰ ਆ ਜਿਹੜਾ ਉਹਨੂੰ ਖੁਦ ਮਿੱਟੀ 'ਚ ਮਿਲਾਇਆ। ਸੋ ਅੱਜ ਬਾਦਲ ਕੇ ਨੇ ਜਿਹੜੇ ਉਹ ਇਸ਼ਤਿਹਾਰ ਛਪਾ ਕੇ ਵੱਖੋ ਵੱਖਰੇ ਸਾਧ ਲਾਣਿਆਂ ਤੋਂ ਇਸ਼ਤਿਹਾਰ ਛਪਵਾ ਕੇ ਇੱਕ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹ ਜਿਹੜਾ ਸਰਬੱਤ ਖਾਲਸਾ ਬੁਲਾਇਆ ਜਾ ਰਿਹਾ ਇਹ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ ਨਹੀਂ ਬੁਲਾਇਆ ਜਾ ਰਿਹਾ, ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦਾ ਪਰੰਪਰਾ ਦਾ ਉਲੰਘਣ ਕੀਤਾ ਜਾ ਰਿਹਾ, ਅਕਾਲ ਤਖ਼ਤ ਦੇ ਜਥੇਦਾਰ ਵੱਲੋਂ ਨਹੀਂ ਬੁਲਾਇਆ ਜਾ ਰਿਹਾ। ਸੋ ਅਕਾਲ ਤਖ਼ਤ ਦੇ ਜਥੇਦਾਰ ਦੇ ਮਾਣ ਸਨਮਾਨ ਦੀ ਅਧਿਕਾਰ ਦੀ ਦੁਹਾਈ ਦਿੱਤੀ ਜਾ ਰਹੀ ਹੈ। ਸੋ ਜਦੋਂ ਬਾਦਲ ਕੇ ਇਸ ਤਰ੍ਹਾਂ ਦੀ ਗੱਲ ਕਰਦੇ ਨੇ ਕਿ ਅਕਾਲ ਤਖ਼ਤ ਦੀ ਗੱਲ ਕਰਦੇ ਨੇ, ਅਕਾਲ ਤਖ਼ਤ ਦੀ ਅਗਵਾਈ ਦੀ ਗੱਲ ਕਰਦੇ ਨੇ, ਅਕਾਲ ਤਖ਼ਤ ਦੇ ਜਥੇਦਾਰ ਦੀ ਮਾਣ ਮਰਿਆਦਾ ਦੀ ਗੱਲ ਕਰਦੇ ਨੇ, ਤਾਂ ਉਸ ਗੱਲ ਨੂੰ ਕੋਈ ਵੀ ਸਿੱਖ ਆ ਜਿਹੜਾ ਜਾਗਰੂਕ ਸਿੱਖ ਆ ਜਿਹੜਾ ਉਹ ਹਜ਼ਮ ਕਰਨ ਲਈ ਤਿਆਰ ਨਹੀਂ ਕਿ ਜਦੋਂ ਤੁਹਾਡੀ ਵਾਰੀ ਹੁੰਦੀ ਹੈ ਤੁਸੀਂ ਜਥੇਦਾਰਾਂ ਨੂੰ ਗੁਲਾਮਾਂ ਵਾਂਗੂ ਵਰਤਦੇ ਹੋ, ਜਦੋਂ ਤੁਹਾਡੀ ਵਾਰੀ ਹੁੰਦੀ ਹੈ ਤੁਸੀਂ ਅਕਾਲ ਤਖ਼ਤ ਦੀ ਕੋਈ ਪਰਵਾਹ ਨਹੀਂ ਕਰਦੇ, ਅਤੇ ਅੱਜ ਜੇ ਕੌਮ ਇਕੱਠੀ ਹੋਣ ਲੱਗੀ ਹੈ ਤਾਂ ਤੁਹਾਡੇ ਢਿੱਡ 'ਚ ਪੀੜ ਕਿਉਂ ਹੋ ਰਹੀ ਹੈ, ਤੁਸੀਂ ਇਸ ਤਰ੍ਹਾਂ ਦੀਆਂ ਦਵਾਈਆਂ ਕਿਉਂ ਦੇਣ ਲੱਗੇ ਹੋਏ ਹੋ। ਸੋ ਮੈਨੂੰ ਲੱਗਦਾ ਕਿ ਠੀਕ ਹੈ ਕਿ ਕਰੋੜਾਂ ਰੁਪਈਆ ਜਿਹੜਾ ਉਹ ਬਾਦਲ ਕੇ ਅੱਜ ਇਸ਼ਤਿਹਾਰਾਂ ਦੇ ਰਾਹੀਂ ਫੂਕ ਰਹੇ ਨੇ, ਅਤੇ ਦੂਸਰੇ ਪਾਸੇ ਕਿ ਜਿਹੜੇ ਅੱਜ ਇੱਕ ਲਕੀਰ ਆ ਜਿਹੜੀ ਇਹ ਜੋ ਕੁਝ ਪ੍ਰਚਾਰ ਹੋਇਆ ਉਹਦੇ ਨਾਲ ਇੱਕ ਲਕੀਰ ਆ ਜਿਹੜੀ ਉਹ ਵੀ ਖਿੱਚੀ ਜਾ ਰਹੀ ਹੈ ਕਿ ਬਾਦਲਕਿਆਂ ਦੇ ਖੇਮੇ ਦੇ ਵਿੱਚ, ਪੰਥ ਵਿਰੋਧੀ ਖੇਮੇ ਦੇ ਵਿੱਚ ਕਿਹੜੀਆਂ ਤਾਕਤਾਂ ਖੜੀਆਂ ਨੇ ਜਿਹੜੀਆਂ ਅੱਜ ਸਰਬੱਤ ਖਾਲਸਾ ਦੇ ਵਿਰੁੱਧ ਇਸ਼ਤਿਹਾਰ ਦੇਣ ਲੱਗੀਆਂ, ਉਹਦੇ ਵਿੱਚ ਮੁੱਖ ਰੂਪ ਦੇ ਵਿੱਚ ਇੱਕ ਸਾਧ ਲਾਣਾ ਵਾ ਜਿਹੜਾ ਉਹ ਉੱਭਰ ਕੇ ਸਾਹਮਣੇ ਆਇਆ, ਅਤੇ ਦੂਸਰੇ ਪਾਸੇ ਤਾਂ ਜਿਹੜੇ ਉਹ ਬਾਦਲ ਦੇ ਜਿਹੜੇ ਚੇਲੇ ਚਪਟੇ ਨੇ ਉਹਦੇ ਦਲ ਦੇ ਆਗੂ ਨੇ ਉਹ ਹੀ ਨੇ, ਉਸ ਤੋਂ ਇਲਾਵਾ ਹੋਰ ਕੋਈ ਧਿਰ ਹੈ ਜਿਹੜੀ ਇਸ ਹੱਕ ਦੇ ਵਿੱਚ ਆ ਕੇ ਨਹੀਂ ਨਿਤਰੀ। ਸਾਰੀਆਂ ਧਿਰਾਂ ਨੇ ਉਹ ਭਾਵੇਂ ਕਿ ਪ੍ਰਬੰਧਕਾਂ ਦੇ ਵਿਰੋਧ 'ਚ ਬੋਲਦੀਆਂ ਨੇ ਕਿ ਪ੍ਰਬੰਧਕਾਂ ਨੇ ਛੇਤੀ ਕੀਤੀ ਆ, ਪ੍ਰਬੰਧਕਾਂ ਨੇ ਸਾਰਿਆਂ ਨੂੰ ਭਰੋਸੇ 'ਚ ਨਹੀਂ ਲਿਆ, ਪ੍ਰਬੰਧਕਾਂ ਨੇ ਕੋਈ ਵਿਧੀ ਵਿਧਾਨ ਨਹੀਂ ਤਿਆਰ ਕੀਤਾ, ਪਰੰਤੂ ਉਹ ਸਰਬੱਤ ਖਾਲਸੇ ਦੇ ਹੱਕ 'ਚ ਨੇ। ਹਾਂਜੀ, ਸੋ ਇਹ ਜਿਹੜਾ ਬਾਦਲਾਂ ਵੱਲੋਂ ਭੰਡੀ ਪ੍ਰਚਾਰ ਕੀਤਾ ਜਾ ਰਿਹਾ ਸਰਬੱਤ ਖਾਲਸੇ ਵਿਰੁੱਧ, ਮੈਨੂੰ ਨਹੀਂ ਲੱਗਦਾ ਕਿ ਇਹਦਾ ਕੋਈ ਬਹੁਤ ਵੱਡਾ ਪ੍ਰਭਾਵ ਆ ਉਹ ਕੌਮ 'ਤੇ ਪਊਗਾ, ਕਿਉਂਕਿ ਕੌਮ ਇੱਕ ਮਨ ਬਣਾ ਚੁੱਕੀ ਹੈ, ਕੌਮ ਇਸ ਵੇਲੇ ਜ਼ਖਮੀ ਆ, ਕੌਮ ਦੀਆਂ ਭਾਵਨਾਵਾਂ ਨੇ ਜਿਹੜੀਆਂ ਉਹ ਭਟਕੀਆਂ ਹੋਈਆਂ ਨੇ ਆਪਣੇ ਗੁਰੂ ਦੇ ਨਾਮ 'ਤੇ, ਆਪਣੇ ਗੁਰੂ ਦੀ ਹੋ ਰਹੀ ਨਿਰੰਤਰ ਬੇਅਦਬੀ ਦੇ ਕਾਰਨ ਜਿਹੜੀਆਂ ਭਾਵਨਾਵਾਂ ਭਟਕੀਆਂ ਨੇ ਉਹ ਕੁਝ ਚਾਹੁੰਦੀਆਂ ਨੇ ਕਿ ਉਹਨਾਂ ਨੂੰ ਕੋਈ ਇੱਕ ਇਸ ਤਰ੍ਹਾਂ ਦਾ ਠੋਸ ਰਾਹ ਦਿੱਤਾ ਜਾਵੇ, ਠੋਸ ਮਾਰਗ ਦਿੱਤਾ ਜਾਵੇ, ਠੋਸ ਫੈਸਲਾ ਕੀਤਾ ਜਾਵੇ ਕਿ ਅੱਜ ਜਿਹੜਾ ਕੌਮ 'ਤੇ ਕੌਮ ਦੁਸ਼ਮਣ ਤਾਕਤਾਂ ਹਮਲੇ ਕਰ ਰਹੀਆਂ ਨੇ ਉਹਨਾਂ ਦਾ ਅਸੀਂ ਮੂੰਹ ਤੋੜੀਏ। ਸੋ ਉਹਨਾਂ ਨੂੰ ਲੱਗਦਾ ਕਿ ਸਰਬੱਤ ਖਾਲਸਾ ਸ਼ਾਇਦ ਇਹ ਰਾਹ ਜਿਹੜਾ ਉਹ ਦੱਸੂਗਾ, ਅਤੇ ਇਸ ਕਰਕੇ ਉਹ ਸਰਬੱਤ ਖਾਲਸਾ 'ਤੇ ਜਾਣ ਲਈ ਉਤਾਵਲੀਆਂ ਵੀ ਨੇ। ਹਾਂਜੀ, ਤੁਸੀਂ ਕੀ ਸਮਝਦੇ ਹੋ ਕਿ ਸਰਬੱਤ ਖਾਲਸੇ ਦੀ ਏਕਤਾ ਅਤੇ ਦੂਸਰੇ ਪਾਸੇ ਮਾਨ ਸਾਹਿਬ ਵੱਲੋਂ ਖਾਲਿਸਤਾਨ ਦਾ ਮੁੱਦਾ ਚੁੱਕੇ ਜਾਣ ਦੀ ਸੰਭਾਵਨਾ ਵੀ ਹੋ ਸਕਦੀ ਹੈ? ਇਸ ਵੇਲੇ ਜਿਹੜੀ ਮਤਲਬ ਗੱਲ ਹੈ ਕਿ ਜਦੋਂ ਸਰਬੱਤ ਖਾਲਸਾ ਦੇ ਏਜੰਡਿਆਂ ਦੀ ਗੱਲ ਆਉਂਦੀ ਆ ਉਸ ਵੇਲੇ, ਕਿਉਂਕਿ ਇਸ ਵੇਲੇ ਸਰਬੱਤ ਖਾਲਸਾ ਦਾ ਪ੍ਰਬੰਧ ਕਰਨ ਦੇ ਵਿੱਚ ਮਾਨ ਦਾਲਾ ਜਿਹੜਾ ਉਹ ਅੱਗੇ ਅਗਵਾਈ ਕਰ ਰਿਹਾ। ਹਾਂਜੀ, ਸੋ ਉਸ ਵੇਲੇ ਇਹ ਪ੍ਰਸ਼ਨ ਹੈ ਜਿਹੜਾ ਉਹ ਹਰ ਪਾਸਿਓਂ ਉੱਠ ਰਿਹਾ ਕਿ ਕੀ ਸਰਬੱਤ ਖਾਲਸੇ ਖਾਲਿਸਤਾਨ ਦਾ ਮਤਾ ਜਿਹੜਾ ਉਹ ਪੇਸ਼ ਕੀਤਾ ਜਾਊਗਾ। ਜੀ, ਸੋ ਇਹ ਚਰਚਾ ਜਿਹੜੀ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹ ਚਰਚਾ ਜਿਹੜੀ ਉਹ ਆਮ ਸਿੱਖਾਂ ਦੇ ਵਿੱਚ ਚੱਲ ਰਹੀ ਹੈ ਕਿ ਕੀ ਸਰਬੱਤ ਖਾਲਸੇ 'ਚ ਮਾਨ ਵੱਲੋਂ ਮਤਲਬ ਖਾਲਿਸਤਾਨ ਦਾ ਮਤਾ ਹੈ ਜਿਹੜਾ ਉਹ ਪੇਸ਼ ਕੀਤਾ ਜਾ ਸਕਦਾ, ਪਰੰਤੂ ਹੁਣ ਤੱਕ ਜਿੰਨੀਆਂ ਸਾਡੇ ਕੋਲ ਰਿਪੋਰਟਾਂ ਆਈਆਂ ਨੇ ਅੰਦਰੂਨੀ ਰੂਪ ਦੇ ਵਿੱਚ ਜਿਹੜੀ ਗੱਲਬਾਤ ਇਹਨਾਂ ਸਾਰੀਆਂ ਜਥੇਬੰਦੀਆਂ ਦੀਆਂ ਜਿਹੜੀਆਂ ਸਰਬੱਤ ਖਾਲਸਾ ਦਾ ਪ੍ਰਬੰਧ ਕਰ ਰਹੀਆਂ ਨੇ ਜਿਹੜੀ ਉਹਨਾਂ ਦੀ ਅੰਦਰੂਨੀ ਰੂਪ ਵਿੱਚ ਗੱਲ ਹੁੰਦੀ ਆ, ਉਸ ਗੱਲ ਤੋਂ ਇਹ ਗੱਲ ਉੱਭਰ ਕੇ ਸਾਹਮਣੇ ਆਈ ਆ ਕਿ ਜਿਹੜੇ ਮਤੇ ਨੇ ਉਹਨਾਂ ਦੇ ਵਿੱਚ ਖਾਲਿਸਤਾਨ ਦਾ ਜਿਹੜਾ ਜ਼ਿਕਰ ਆ ਉਹ ਨਹੀਂ ਹੋਊਗਾ। ਹਾਂਜੀ, ਮਾਨ ਸਾਹਿਬ ਆਪਣੀ ਤਕਰੀਰ ਦੇ ਵਿੱਚ ਆਪਣੇ ਭਾਸ਼ਣ ਦੇ ਵਿੱਚ ਕੀ ਕਹਿੰਦੇ ਨੇ ਉਹਦੇ ਬਾਰੇ ਕੋਈ ਭਵਿੱਖਬਾਣੀ ਕਰਨ ਲਈ ਤਿਆਰ ਨਹੀਂ ਕਿ ਖੁਦ ਮਾਨ ਸਾਹਿਬ ਉੱਥੇ ਕੀ ਕਹਿਣਗੇ, ਇਹਦੇ ਬਾਰੇ ਕੋਈ ਵੀ ਬੰਦਾ ਭਵਿੱਖਬਾਣੀ ਕਰਨ ਲਈ ਤਿਆਰ ਨਹੀਂ, ਪਰੰਤੂ ਜਿਹੜੇ ਉੱਥੇ ਏਜੰਡੇ ਜਿਹੜੇ ਮਤੇ ਜਿਹੜੇ ਸਰਬੱਤ ਖਾਲਸਾ ਵੱਲੋਂ ਪਾਸ ਕੀਤੇ ਜਾਣੇ ਨੇ ਉਹਨਾਂ ਦੇ ਵਿੱਚ ਫਿਲਹਾਲ ਖਾਲਿਸਤਾਨ ਬਾਰੇ ਕੋਈ ਮਤਾ ਹੈ ਜਿਹੜਾ ਉਹਦੀ ਕਿਸੇ ਵੀ ਤਰ੍ਹਾਂ ਕਿਸੇ ਪਾਸਿਓਂ ਕੋਈ ਸੂਹ ਆ ਜਿਹੜੀ ਜਾਂ ਕੋਈ ਸੂਚਨਾ ਹੈ ਅਤੇ ਜਾਂ ਕੋਈ ਹਵਾ ਉਹ ਹਾਲੇ ਤੱਕ ਨਹੀਂ। ਜਿਸ ਤਰ੍ਹਾਂ ਬਾਦਲ ਲਾਣੇ ਵੱਲੋਂ ਇਹ ਵਾਰ ਵਾਰ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਕਿ ਸਰਬੱਤ ਖਾਲਸੇ ਦਾ ਅਧਿਕਾਰ ਸਿਰਫ ਅਤੇ ਸਿਰਫ ਜਥੇਦਾਰ ਨੂੰ ਬੁਲਾਉਂਦਾ ਹੈ, ਅਤੇ ਦੂਸਰੇ ਪਾਸੇ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਸਰਬੱਤ ਖਾਲਸਾ ਸਿਰਫ ਅਤੇ ਸਿਰਫ ਅਕਾਲ ਤਖ਼ਤ ਸਾਹਿਬ ਉੱਪਰ ਹੀ ਬੁਲਾਇਆ ਜਾ ਸਕਦਾ ਹੈ। ਉਹ ਜਥੇਦਾਰ ਜਿਨ੍ਹਾਂ ਨੂੰ ਕੌਮ ਪੂਰੀ ਤਰ੍ਹਾਂ ਨਿਗਾਰ ਚੁੱਕੀ ਹੈ ਅਤੇ ਆਪਣੀ ਕੌਮ ਦੇ ਜਥੇਦਾਰ ਸਵੀਕਾਰਦੀ ਨਹੀਂ, ਅਤੇ ਦੂਸਰੇ ਪਾਸੇ ਅੱਜ ਅਕਾਲ ਤਖ਼ਤ ਦੇ ਉੱਪਰ ਪੂਰੀ ਤਰ੍ਹਾਂ ਬਾਦਲ ਦਲ ਦਾ ਕਬਜ਼ਾ ਹੈ, ਫਿਰ ਅਜਿਹੇ ਹਾਲਾਤਾਂ ਦੇ ਵਿੱਚ ਕੌਮ ਨੂੰ ਕੀ ਕਰਨਾ ਚਾਹੀਦਾ ਹੈ?
देखो बीबा, जी ये गल की जा रही है कि सरबत खालसा सिर्फ अकाल तख्त साहब का जथेदार बुला सकता है। मैं समझदा कि ये ना कोई सिख परंपरा चा, ना कोई सिख मर्यादा चा, ना कोई इस तरह का कोई विधि विधान हुण तक बनिया कि सरबत खालसा सिर्फ अकाल तख्त का जथेदार बुला सकता, क्योंकि हंगामी हालात दे विच पंज प्यारिया नूं कोई भी फैसला लैण दा अधिकार दशमेश पिता श्री गुरु गोबिंद सिंह जी महाराज ने खुद दिता। सो सिखी दे विच जे सब तो महान उच्चतम परंपरा संस्था है वह पंज प्यारिया दी है। सो जदों कोई कौम ते पीड़ पैंदी आ, कोई बिपता पैंदी आ, ते पंज प्यारे ने जिहड़े वह कोई भी अपने तौर ते फैसला जिहड़ा वह लै सकदे ने। सो इस करके जथेदार आ जिहड़ा वह कौम तो उपर नहीं, कौम का सेवादार हो सकता, कौम नूं सुनेहा देण वाला हो सकता। ते इह जिहड़ी गल असीं करन इस वेले कीती जा रही है बार बार कि अकाल तख्त का जथेदार है जिहड़ा उही सिर्फ जिहड़ा बुला सकता सरबत खालसा, क्योंकि अकाल तख्त का जथेदार जिवें तुसीं गल कीती है कि अकाल तख्त का जथेदार है जिहड़ा उह हाले श्रोमणी कमेटी का तनखाहदार मुलाजम आ, ਉਹ ਇੱਕ ਤਰ੍ਹਾਂ ਦਾ ਸ਼੍ਰੋਮਣੀ ਕਮੇਟੀ ਦਾ ਗੁਲਾਮ ਹੈ। ਸੋ ਇਹ ਅਸੀਂ ਸਾਰਾ ਕੁਝ ਦੇਖ ਚੁੱਕੇ ਹਾਂ ਕਿ ਸੌਦਾ ਸਾਹਿਬ ਦੀ ਜਿਹੜੀ ਮਾਫ਼ੀ ਦਾ ਹੁਕਮਨਾਮਾ ਜਾਰੀ ਹੋਇਆ ਅਤੇ ਉਹਨੇ ਇਹ ਗੱਲ ਬਿਲਕੁਲ ਸਾਫ਼ ਕਰਤੀ ਸੀ ਕਿ ਇਸ ਜਿਹੜੇ ਜਥੇਦਾਰ ਨੇ ਉਹ ਸਿਰਫ ਅਤੇ ਸਿਰਫ ਸ਼੍ਰੋਮਣੀ ਕਮੇਟੀ ਦੇ ਅਤੇ ਜਾਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਆਕੇ ਨੇ ਬਾਦਲ ਕੇ ਉਹਨਾਂ ਦੇ ਗੁਲਾਮ ਨੇ, ਉਹਨਾਂ ਅਨੁਸਾਰ ਉਹ ਸਾਰੇ ਫੈਸਲੇ ਕਰਦੇ ਨੇ। ਅਤੇ ਉਸ ਫੈਸਲੇ ਨੂੰ ਜਿਹੜਾ ਪੰਜ ਜਥੇਦਾਰਾਂ ਨੇ ਅਕਾਲ ਤਖ਼ਤ ਸਾਹਿਬ 'ਤੇ ਬੈਠ ਕੇ ਕੀਤਾ, ਪਹਿਲੀ ਵਾਰ ਹੋਇਆ ਕਿ ਕੌਮ ਨੇ ਫੈਸਲੇ ਨੂੰ ਵੀ ਰੱਦ ਕਰਤਾ ਅਤੇ ਜਥੇਦਾਰਾਂ ਨੂੰ ਵੀ ਰੱਦ ਕਰਤਾ। ਸੋ ਹੁਣ ਜਦੋਂ ਕੌਮ ਨੇ ਉਹਨਾਂ ਜਥੇਦਾਰਾਂ ਨੂੰ ਰੱਦ ਕੀਤਾ ਹੋਇਆ ਅਤੇ ਫਿਰ ਉਹਨਾਂ ਜਥੇਦਾਰਾਂ ਦੀ ਅਹਿਮੀਅਤ ਜਾਂ ਉਹਨਾਂ ਦੀ ਹੋਂਦ ਆ ਜਿਹੜੀ, ਉਹ ਮੈਨੂੰ ਨਹੀਂ ਲੱਗਦਾ ਕਿ ਹੁਣ ਬਾਕੀ ਰਹਿ ਗਈ ਆ। ਸੋ ਇਸ ਕਰਕੇ ਇਹ ਜਿਹੜਾ ਵੀ ਪ੍ਰਚਾਰ ਕੀਤਾ ਜਾ ਰਿਹਾ, ਪਰੰਪਰਾ ਜਿਹੜੀ ਸਾਡੀ ਸਰਬੱਤ ਖਾਲਸੇ ਦੀ ਇੱਕ ਮਹਾਨ ਸਾਡੀ ਰਵਾਇਤ ਆ ਜਿਹੜੀ ਖਾਲਸੇ ਨੂੰ ਅਗਵਾਈ ਦੇਣ ਦੇ ਲਈ। ਸੋ ਇਹ ਜਦੋਂ ਪੁਰਾਤਨ ਸਮੇਂ ਦੇ ਵਿੱਚ ਤਾਂ ਦੀਵਾਲੀ ਸੀ ਜਿਹੜੀ ਉਹ ਮੁਕਰਰ ਕੀਤੀ ਹੋਈ ਸੀ ਕਿ ਦੀਵਾਲੀ ਵਾਲੇ ਦਿਨ, ਕਿਉਂਕਿ ਉਦੋਂ ਸਿੱਖ ਸੀ ਜਿਹੜੇ ਗਿਣਤੀ ਵੀ ਥੋੜ੍ਹੀ ਹੁੰਦੀ ਸੀ, ਕੋਈ ਜੰਗਲਾਂ 'ਚ ਰਹਿ ਰਿਹਾ, ਕੋਈ ਕਿਤੇ ਰਹਿ ਰਿਹਾ, ਉਹਨੂੰ ਪਤਾ ਹੁੰਦਾ ਸੀ ਕਿ ਦੀਵਾਲੀ ਵਾਲੇ ਦਿਨ ਅਸੀਂ ਸਾਰੇ ਸਿੱਖਾਂ ਨੇ ਇੱਕ ਥਾਂ ਇਕੱਤਰ ਹੋ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਇੱਕ ਤਾਂ ਦਰਸ਼ਨ ਹੋ ਜਾਂਦੇ ਸੀ, ਦੂਸਰਾ ਕਿਉਂਕਿ ਅਕਾਲ ਤਖ਼ਤ ਸਾਹਿਬ ਆ ਜਿਹੜਾ ਉਹ ਮੀਰੀ ਪੀਰੀ ਦੇ ਸਿਧਾਂਤ ਅਨੁਸਾਰ ਛੇਵੇਂ ਪਾਤਸ਼ਾਹ ਨੇ ਖੁਦ ਸਥਾਪਿਤ ਕੀਤਾ। ਸੋ ਸਿੱਖਾਂ ਨੂੰ ਜੇ ਕੋਈ ਅਗਵਾਈ ਮਿਲਣੀ ਆ, ਕੋਈ ਰੋਸ਼ਨੀ ਮਿਲਣੀ ਆ, ਖਾਸ ਕਰਕੇ ਰਾਜਸੀ ਖੇਤਰ ਦੇ ਵਿੱਚ, ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਦੇਣੀਆਂ। ਸੋ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨਿਸ਼ਾਨ ਥੱਲੇ ਇਕੱਠੇ ਹੋ ਕੇ ਸਿੰਘ ਸੀ ਜਿਹੜੇ, ਉਹ ਸਾਰੇ ਮਿਲ ਬੈਠ ਕੇ ਵਿਚਾਰ ਕਰਦੇ ਸੀ, ਜਿਹੜੀਆਂ ਜਿਹੜੀਆਂ ਵੀ ਕੌਮ ਦੀਆਂ ਸਮੱਸਿਆਵਾਂ ਹੁੰਦੀਆਂ ਸੀ ਉਹਨਾਂ ਸਾਰੀਆਂ ਬਾਰੇ ਵਿਚਾਰ ਕੀਤਾ ਜਾਂਦਾ ਸੀ ਅਤੇ ਫੈਸਲਾ ਲਿਆ ਜਾਂਦਾ ਸੀ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਹੁਣ ਜੇ ਇਹਨਾਂ ਦੇ ਮਤਲਬ ਗੱਲ ਕਰੀਏ ਕਿ 26 ਅਪ੍ਰੈਲ 1986 ਨੂੰ ਜਿਹੜਾ ਸਰਬੱਤ ਖਾਲਸਾ ਹੋਇਆ ਸੀ ਉਹ ਕਿਹੜੇ ਜਥੇਦਾਰ ਨੇ ਬੁਲਾਇਆ ਸੀ। ਹਾਂਜੀ, ਸੋ ਇਹ ਉਸ ਵੇਲੇ ਵੀ ਜਿਹੜੇ ਉਸ ਵੇਲੇ ਦਾ ਮੁੱਖ ਮੰਤਰੀ ਸੀ ਸੁਰਜੀਤ ਸਿੰਘ ਬਰਨਾਲਾ, ਉਹਨੇ ਵੀ ਅੱਜ ਜਿਵੇਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਇਸ਼ਤਿਹਾਰ ਦੇ ਰਹੀ ਆ, ਉਹਨੇ ਵੀ ਇਸੇ ਤਰ੍ਹਾਂ ਇਸ਼ਤਿਹਾਰ ਦਿੱਤੇ ਸੀ ਉਸ ਸਰਬੱਤ ਖਾਲਸਾ ਦੇ ਵਿਰੋਧ 'ਚ। ਉਸ ਵੇਲੇ ਵੀ ਸ਼੍ਰੋਮਣੀ ਕਮੇਟੀ ਨੇ ਅੱਜ ਦੀ ਸ਼੍ਰੋਮਣੀ ਕਮੇਟੀ ਇਸ਼ਤਿਹਾਰ ਦੇ ਰਹੀ ਆ ਸਰਬੱਤ ਖਾਲਸਾ ਦੇ ਵਿਰੋਧ 'ਚ, ਉਸੇ ਸਮੇਂ ਵੀ ਸ਼੍ਰੋਮਣੀ ਕਮੇਟੀ ਨੇ ਉਸ ਸਰਬੱਤ ਖਾਲਸਾ ਦੇ ਵਿਰੋਧ 'ਚ ਇਸ਼ਤਿਹਾਰ 'ਤੇ, ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ, ਉਹੀ ਸਥਿਤੀ ਫੇਰ ਮੁੜ ਕੇ ਮਿਲੀ। ਸਮੇਂ ਦੇ ਹਾਕਮ ਨੇ ਜਿਹੜੇ ਉਹ ਕਦੇ ਵੀ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦੇ ਕਿ ਕੌਮ ਆ ਜਿਹੜੀ ਉਹ ਆਪਣੇ ਆਪ 'ਚ ਸਿੱਖੀ ਸਿਧਾਂਤਾਂ ਅਨੁਸਾਰ ਸੱਚ 'ਤੇ ਪਹਿਰਾ ਦੇਣ ਵਾਲਾ ਫੈਸਲਾ ਲਵੇ। ਸੋ ਇਹ ਜੋ ਸਾਰਾ ਕੁਝ ਕਾਮਾ ਰੌਲੀ ਪਾਈ ਜਾ ਰਹੀ ਹੈ, ਚੀਕ ਚਿਹਾੜਾ ਪਾਇਆ ਜਾ ਰਿਹਾ, ਦੂਸ਼ਣਬਾਜ਼ੀ ਕੀਤੀ ਜਾ ਰਹੀ ਆ, ਇਹਦਾ ਇੱਕੋ ਇੱਕ ਮਨੋਰਥ ਆ ਕਿ ਇਹ ਲੋਕ ਨਹੀਂ ਚਾਹੁੰਦੇ ਕਿ ਸਰਬੱਤ ਖਾਲਸਾ ਜਿਹੜਾ ਇਸ ਵੇਲੇ ਹਰ ਕਿਸੇ ਨੂੰ ਪਤਾ, ਖਾਸ ਕਰਕੇ ਬਾਦਲਾਂ ਨੂੰ ਪਤਾ ਕਿ ਸਰਬੱਤ ਖਾਲਸਾ ਨੇ ਜਿਹੜਾ ਫੈਸਲਾ ਲੈਣਾ ਉਹ ਬਾਦਲਾਂ ਦੇ ਬਾਈਕਾਟ ਦਾ ਫੈਸਲਾ ਲੈਣਾ, ਅਤੇ ਜੇ ਸਰਬੱਤ ਖਾਲਸਾ ਨੇ ਇਹ ਫੈਸਲਾ ਲੈ ਲਿਆ ਤਾਂ ਫਿਰ ਬਾਦਲਾਂ ਨੂੰ ਦੁਨੀਆ ਦੀ ਕੋਈ ਤਾਕਤ ਆ ਜਿਹੜੀ ਉਹਨਾਂ ਦੀ ਰਾਜਸੀ ਹੋਣ ਦੀ ਰਾਖੀ ਨਹੀਂ ਕਰ ਸਕਦੀ। ਸਭ ਤੋਂ ਵੱਡੀ ਗੱਲ ਤਾਂ ਇਹ ਆ। ਸੋ ਉਹ ਆਪਣੀ ਬਾਦਲ ਕੇ ਆਪਣੀ ਹੋਂਦ ਦੀ ਰਾਖੀ ਲਈ ਸਰਬੱਤ ਖਾਲਸੇ ਦੇ ਵਿਰੁੱਧ ਜਿਹੜਾ ਭੰਡੀ ਪ੍ਰਚਾਰ ਕਰਵਾ ਰਹੇ ਨੇ, ਸੋ ਉਹਦਾ ਕੌਮ 'ਤੇ ਕਿੰਨਾ ਕੁ ਅਸਰ ਹੁੰਦਾ ਇਹ ਸਾਨੂੰ 10 ਤਰੀਕ ਵਾਲੇ ਦਿਨ ਪਤਾ ਲੱਗ ਜੂ। ਅੱਜ ਬਿਹਾਰ ਚੋਣਾਂ ਦੇ ਨਤੀਜੇ ਆ ਚੁੱਕੇ ਹਨ ਅਤੇ ਅੱਜ ਮੋਦੀਆਂ ਨੂੰ ਬਿਹਾਰ ਤੋਂ ਮੂੰਹ ਦੀ ਖਾਣੀ ਪਈ ਹੀ ਹੈ, ਇਸ ਦਾ ਭਵਿੱਖ ਦੀ ਰਾਜਨੀਤੀ 'ਤੇ ਕੀ ਪ੍ਰਭਾਵ ਪੈ ਸਕਦਾ ਹੈ? ਬੀਬਾ, ਜਿਵੇਂ ਆ ਹਿੰਦੀ ਚੈਨਲਾਂ ਵਾਲੇ ਕਹਿੰਦੇ ਹੁੰਦੇ ਨੇ ਕਿ ਸੂਹ ਫੜਾ ਸਾਫ਼, ਅਤੇ ਆਪਾਂ ਪੰਜਾਬੀ ਵਾਲੇ ਕਹਿੰਦੇ ਹਾਂ ਕਿ ਬੋਰੀਆ ਬਿਸਤਰਾ ਗੋਲ। ਸੋ ਬਿਹਾਰ ਵਾਲਿਆਂ ਨੇ ਜਿਸ ਤਰ੍ਹਾਂ ਮੋਦੀ ਕਿਆਂ ਦਾ ਬਿਹਾਰ 'ਚੋਂ ਬੋਰੀਆ ਬਿਸਤਰਾ ਗੋਲ ਕੀਤਾ,
मैं समझदा कि ये देश की राजनीति नूं एक नवा मोड़ दिता उन्होंने कि मोदी के जिहड़े ये सुपना देख रहे सी कि असी बिहार ते कब्जा करांगे ते आउण वाले दिनां दे विच जिहड़ा अगले 5 साल ने जिहड़े जिहड़े अपने देश की सरकार वाले वह भी साढ़े खाते च आउणगे। वो 10 साल राज करन दा दावा जिहड़ा जिवें सुखबीर इत्थे 25 साल का कर रहा, तो मोदी का जिहड़ा 10 साल राज करन दा दावा जिहड़ा वह अज पूरी तरह जिहड़ा उहदा सुपना सी उह चकना चूर हो गया। तुसीं ये देखो कि जिहड़ी पार्टी ये दावा कर रही सी कि असी सरकार बनावांगे उहनूं सिर्फ ते सिर्फ 68 सीटां मिलदियां ने 224 चों, ते दूसरे पासे जिहड़ा नीतीश कुमार ते लालू का गठजोड़ आ जिन्हों ये कहता सी कि गुंडा राज आ, वह 178 सीटा जितते हैं, कितने 178 ते कितने 68। सो ये जिहड़ा बिहार के लोगों ने मोदी के विरोध के विच एक 65 फैसला दिता। सो ये इस वेले असीं ये भी कह सकते हैं कि बिहार के विच नतीश ते लालू जितते नहीं जी, मोदी हारिया। हाँ जी, मोदी हारिया, हिंदूवाद हारिया, इन्हों का हंकार हारिया। सो ये बिल्कुल साफ होया कि जिहड़ी गल इन्होंने मोदी कहा ने उत्थे लभी सी गुंडा राज वाली, बिहार के गुंडा राज वाली, सो उन्हों बिहार के लोगों ने अपने मान से अपने सन्मान से एक बहुत बड़ा बार समझिया कि साढ़े बिहार वालिया से इस तरह का इस तरह की भाषा का जिहड़ा वरतों की गई है गुंडा राज वाली। सो उहदा उन्होंने एक बहुत मोड़वा जवाब दिता, पहली गल। दूजी गल कि जदों मोदी देश ते काबज होया, भाजपा की सरकार बनी आ अच्छे दिन के लिए, एक नारा सी जिहड़ा मोदी जी अच्छे दिन लियाउणगे, वो एक नारा जिहड़ा बड़ा प्रचलित होया, सारिआं नूं उम्मीद सी कि मोदी कुछ करके दिखाऊगा, परंतु जिस तरह मोदी फलाप होया, जिस तरह महंगाई आ जिहड़ी वो देश च वधी, अज जिहड़ियां दालां ने वो आम गरीब खास करके जिहड़े क्योंकि बिहारी लोग ने जिहड़े वो अरहर दी दाल दी असीं गल करदे जिहड़ी 200 तक पहुंची जिहड़ी उहनां दी खाद खुराक सी। सो ये जिहड़ा गरीब का जिहड़ा चुल्हा ठंडा करन दा इन्हां ने जतन किया, उहदा गरीब लोगों ने बड़ा करारा जवाब दिता। सो आउण वाले दिनां दे विच देश दी राजनीति आ जिहड़ी वो एक नवां मोड़ लऊगी, बिहार ने वो नवा मोड़ा जिहड़ा वो दे दिता। हाँ, एक गल जरूर आ कि पंजाब दे विच ये जिहड़े बिहार के नतीजे ने इहदा एक प्रभाव मैनूं जिहड़ा दिखाई दे रहा कि हुण पंजाब दे विच जिहड़ा बादल ते भाजपा का गठजोड़ आ जिहदे बारे मतलब असीं इस दी शंका प्रगटा रहे सी कि इह अज भी टुट्टिया, कल भी टुट्टिया, परसों भी टुट्टिया, वह गल है जिहड़ी खत्म हो गई जी, मोदी क्या दी फूक निकल गई। हुण वह इत्थे पंजाब दे विच बादल के खास करके सुखबीर आ जिहड़ा वह जिवें पहला अखां दिखाउंदा सी भाजपा नूं, हुण दुबारा उस तरह अखां दिखाउणियां शुरू कर दूगा, ते पंजाब दे विच जिहड़ा बादल क्यां दा भाजपा नाल गठजोड़ आ इह निरंतर जारी रहेगा। बिहार दीआं चोणां ने इस गल का भी फैसला करता। अज जरूरत है कौम नूं सरबत खालसे का हिस्सा बनन दी, कौम ये विचार वटांदरा बाद विच कर लवे कि सरबत खालसा किसने बुलाया, क्यों बुलाया ते किथे बुलाया, परंतु सरबत खालसे की अहमियत नूं ते उसकी मर्यादा नूं बरकरार रखने दे लई हर सिख नूं सरबत खालसे का हिस्सा जरूर बनना चाहिए है, क्योंकि गुरु महाराज जी ने सरबत खालसे की अहमियत बहुत उची रखी हुई है। जिस तरह पंथ विरोधी ताकत ने एक ही करके साडियां सारियां मर्यादावां दा कान करन दा कोशिश कीता है, उसे तरह ही पंथ विरोधी ताकत अज सरबत खालसे की अहमियत नूं भी खुरा खोश लाउण लगियां हन। सो अज जरूरत है सब तो पहला हर सिख नूं सरबत खालसे का हिस्सा बनन दी। सो यह सी साडा अज दा मुद्दा प्रोग्राम, कल नवे मुद्दे दे नाल तुहाडे दी फिर हाजिर होवांगे, सानू दिओ इजाजत। वाहिगुरू जी का खालसा, वाहिगुरू जी की फतेह।